ਜਿਹੜੀ ਭਾਗੀ ਘਟਨਾ ਵਾਪਰੀ ਆ ਕਾਂਗਰਸੀਆਂ ਵੱਲੋਂ ਇਹ ਹੁੱਲੜਬਾਜ਼ੀ ਕੀਤੀ ਗਈ ਆ ਸ਼ਹੀਦਾਂ ਦੇ ਪਵਿੱਤਰ ਸਥਾਨ ਤੇ ਔਰ ਪਵਿੱਤਰ ਜੋ ਅਸੀਂ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਉਸ ਮਹਾਨ ਪਵਿੱਤਰ ਸਥਾਨ ਤੇ ਜਾਂਦੇ ਹਾਂ ਉਸ ਧਰਤੀ ਤੇ ਕਾਂਗਰਸੀਆਂ ਵੱਲੋਂ ਹੁੱਲੜਬਾਜ਼ੀ ਕਰਨੀ ਬਹੁਤ ਹੀ ਨਿੰਦਣਯੋਗ ਆ ਔਰ ਸ਼੍ਰੋਮਣੀ ਅਕਾਲੀ ਦਲ ਨੇ ਇਹਦਾ ਸਖਤ ਨੋਟਿਸ ਲਿਆ ਵੈਸੇ ਤਾਂ ਹਰ ਨਾਨਕ ਨਾਮ ਲੇਵਾ ਗੁਰੂ ਘਰ ਦੇ ਵਿੱਚ ਵਿਸ਼ਵਾਸ ਰੱਖਣ ਵਾਲਾ ਔਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਿਰ ਝੁਕਾਉਣ ਵਾਲਾ ਹਰ ਵਿਅਕਤੀ ਇਸ ਘਨਾਉਣੀ ਘਟਨਾ ਦੀ ਨਿੰਦਾ ਕਰਦਾ ਸ਼੍ਰੋਮਣੀ ਅਕਾਲੀ ਦਲ ਇਸ ਘਟਨਾ ਨੂੰ ਗੰਭੀਰਤਾ ਨਾਲ ਲੈਂਦਾ ਔਰ ਕਾਂਗਰਸ ਨੂੰ ਇਸ ਗੱਲ ਦੀ ਚੇਤਾਵਨੀ ਦਿੰਦਾ ਕਿ ਇਹ ਜਿਹੜੀ ਭਾਜੀ ਪਾਈ ਆ ਇਹ ਸ਼੍ਰੋਮਣੀ ਅਕਾਲੀ ਦਲ ਚੁੱਪ ਕਰਕੇ ਨਹੀਂ ਬੈਠੇਗਾ ਕਾਂਗਰਸ ਸੂਬੇ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਆ ਖਾਨਾ ਜੰਗੀ ਕਰਾਉਣਾ ਚਾਹੁੰਦੀ ਆ ਆਪਣੀਆਂ ਨਾਕਾਮੀਆਂ ਲੁਕਾਉਣ ਲਈ ਆਪਣੇ ਘੁਟਾਲੇ ਅਤੇ ਆਪਣੀ ਅਪਹੁਦਰੀਆਂ ਨੂੰ ਲੁਕਾਉਣ ਲਈ ਮਿਸਮੈਨੇਜਮੈਂਟ ਨੂੰ ਲੁਕਾਉਣ ਲਈ ਇਹ ਇਸ ਕਿਸਮ ਦੀਆਂ ਕਾਰਵਾਈਆਂ ਵੱਲ ਤੁਰੀ ਹੋਈ ਆ ਔਰ ਮੈਂ ਸਮਝਦਾ ਕਾਂਗਰਸ ਕਿਸਾਨੀ ਸੰਘਰਸ਼ ਨੂੰ ਢਾਹ ਲਾਉਣ ਲਈ ਵੀ ਏਜੰਸੀਆਂ ਦੇ ਹੱਥਾਂ ਵਿੱਚ ਖੇਡ ਰਹੀ ਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਔਰ ਕਿਸੇ ਕਿਸਾਨ ਜਥੇਬੰਦੀ ਵੱਲੋਂ ਕਿਸੇ ਕਿਸਾਨ ਆਗੂ ਵੱਲੋਂ ਕਿਸੇ ਤਰ੍ਹਾਂ ਵੀ ਇਸ ਕਿਸਮ ਦੀ ਘਟਨਾ ਵਿੱਚ ਸ਼ਾਮਲ ਨਹੀਂ ਹੋਇਆ ਜਾ ਸਕਦਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕਿਸਾਨ ਸੰਘਰਸ਼ ਵਿੱਚ ਕਿਸਾਨ ਜਥੇਬੰਦੀਆਂ ਦੇ ਅਗਵਾਈ ਵਾਲੇ ਰੋਲ ਨੂੰ ਸਵੀਕਾਰਦਾ ਹੋਇਆ ਉਸ ਸੰਘਰਸ਼ ਵਿੱਚ ਆਪਣੀ ਸਮਰੱਥਾ ਅਨੁਸਾਰ ਡੇ ਵਨ ਤੋਂ ਹਿੱਸਾ ਪਾ ਰਿਹਾ ਕੈਬਨਿਟ ਸੈਂਟਰ ਜੀ ਜੋ ਅਸਤੀਫਾ ਦੇ ਕੇ ਵੀ ਅਵਾਰਡ ਵਾਪਸ ਕਰਕੇ ਵੀ ਬਾਦਲ ਸਾਹਿਬ ਨੇ NDA ਤੋਂ ਵੱਖ ਹੋ ਕੇ ਵੀ ਅਸੀਂ ਕੋਸ਼ਿਸ਼ ਕੀਤੀ ਆ ਕਿ ਇਸ ਸੰਘਰਸ਼ ਨੂੰ ਹੁਲਾਰਾ ਦਿੱਤਾ ਜਾਵੇ ਇਸ ਸੰਘਰਸ਼ ਨੂੰ ਮਜ਼ਬੂਤ ਕੀਤਾ ਜਾਵੇ ਬਲਕਿ ਜਦੋਂ ਵੀ ਸੰਘਰਸ਼ ਨੂੰ ਬਦਨਾਮ ਕਰਨ ਦੀ ਗੱਲ ਕੀਤੀ ਕਦੇ ਇਹਨੂੰ ਅੱਤਵਾਦੀ ਕਿਤੇ ਖਾਲਿਸਤਾਨੀ ਕਿਤੇ ਵੱਖਵਾਦੀ ਕਦੇ ਪਾਕਿਸਤਾਨੀ ਕਿਹਾ ਜਾਂ ਪੰਜਾਬ ਦਾ ਹੀ ਕਿਹਾ ਜਾਂ ਕੇਵਲ ਕਿਸੇ ਧਰਮ ਨਾਲ ਹੀ ਜੋੜਿਆ ਗਿਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਕਦਮੀ ਕਰਕੇ ਸਾਰੇ ਦੇਸ਼ ਦੇ ਵਿੱਚ ਦੇਸ਼ ਦੀਆਂ ਹਮਖਿਆਲ ਪਾਰਟੀਆਂ ਨੂੰ ਔਰ ਖੇਤਰੀ ਪਾਰਟੀਆਂ ਨੂੰ ਸਹਿਯੋਗ ਦੇਣ ਦੀ ਅਪੀਲ ਕਰਕੇ ਇਸ ਸੰਘਰਸ਼ ਦੀ ਜਿਹੜੀ ਅਸਲੀ ਤਸਵੀਰ ਆ ਉਹ ਸਾਹਮਣੇ ਲਿਆਉਣ ਦੇ ਵਿੱਚ ਯਤਨ ਕੀਤਾ ਔਰ ਜਿਹੜੇ ਵਿਸ਼ਲੇਸ਼ਣ ਲਾ ਕੇ ਬਦਨਾਮ ਕਰਨ ਦੀ ਗੱਲ ਕਰਦੇ ਸੀ ਉਹਨਾਂ ਨੂੰ ਚੁੱਪ ਕਰਾਇਆ ਕਾਂਗਰਸ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹਾਂ ਪੱਖੀ ਰੋਲ ਆ ਇਸ ਸੰਘਰਸ਼ ਦੇ ਵਿੱਚ ਉਹ ਹਾਜ਼ਮ ਨਹੀਂ ਹੋ ਰਿਹਾ ਕਾਂਗਰਸ ਤੜਫ ਰਹੀ ਆ ਔਰ ਕਾਂਗਰਸ ਉਸੇ ਤੜਫ ਦੇ ਵਿੱਚੋਂ ਇਸ ਪਵਿੱਤਰ ਮੌਕੇ ਦੀ ਪਵਿੱਤਰ ਸਥਾਨ ਦੀ ਵੀ ਪ੍ਰਵਾਹ ਨਾ ਕੀਤੇ ਬਿਨਾਂ ਇਸ ਕਿਸਮ ਦੀ ਘਨਾਉਣੀ ਕਾਰਵਾਈ ਕਰ ਤਾਂ ਗਈ ਆ ਔਰ ਅਫਸੋਸ ਇਸ ਗੱਲ ਦਾ ਕਿ ਲੰਗਰ ਦੀ ਮਹਾਨ ਪ੍ਰਥਾ ਨੂੰ ਵੀ ਬਦਨਾਮ ਕੀਤਾ ਲੰਗਰ ਦੀ ਮਹਾਨ ਪ੍ਰਥਾ ਜਿਹੜੀ ਸ਼ਰਧਾ ਅਤੇ ਸਤਿਕਾਰ ਵਾਲੀ ਹੁੰਦੀ ਆ ਉਹਨੂੰ ਵੀ ਢਾਹ ਲਾਉਣ ਦਾ ਯਤਨ ਕੀਤਾ ਕਾਂਗਰਸੀਆਂ ਨੇ ਕਾਂਗਰਸੀ ਆਪਣੀ ਪਿਛੋਕੜ ਜਾਂ ਵਿਰਾਸਤ 'ਤੇ ਚੱਲ ਕੇ ਕੇਂਦਰ ਦਾ ਕੁਹਾੜਾ ਬਣ ਕੇ ਕਿਸਾਨੀ ਦੇ ਸੰਘਰਸ਼ ਨੂੰ ਢਾਹ ਲਾਉਣ ਵੱਲ ਤੁਰੇ ਹੋਏ ਨੇ ਔਰ ਮੈਂ ਸਮਝਦਾ ਕਿ ਕਾਂਗਰਸ ਨੂੰ ਇਹ ਸੌਦਾ ਮਹਿੰਗਾ ਪਏਗਾ ਕਾਂਗਰਸ ਨੇ ਇਸ ਤਰ੍ਹਾਂ ਦੀਆਂ ਖੇਡਾਂ ਪਹਿਲਾਂ ਵੀ ਖੇਡੀਆਂ ਕਈ ਵਾਰ ਅਤੇ ਕਾਂਗਰਸ ਨੂੰ ਹਮੇਸ਼ਾ ਨਮੋਸ਼ੀ ਝੱਲਣੀ ਪਈ ਆ ਔਰ ਇਹ ਇਸ ਤਰ੍ਹਾਂ ਦੀਆਂ ਖੇਡਾਂ ਮਹਿੰਗੀਆਂ ਪਈਆਂ ਨੇ ਅੱਜ ਵੀ ਮੈਂ ਕਹਿਣਾ ਕਿ ਕਾਂਗਰਸ ਨੇ ਜਿਹੜਾ ਨਵਾਂ ਬੀਜ ਬੀਜਿਆ ਨਵੀਂ ਭਾਜੀ ਪਾਈ ਆ ਇਹ ਕਾਂਗਰਸ ਨੂੰ ਮਹਿੰਗੀ ਪਏਗੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਅੱਜ ਮੁਲਕ ਦੇ ਵਿੱਚ ਜੋ ਹਾਲਾਤ ਬਣੇ ਨੇ ਸੂਬੇ ਦੇ ਜੋ ਹਾਲਾਤ ਬਣੇ ਨੇ
ਇਹਨਾਂ ਹਾਲਾਤਾਂ ਨੂੰ ਨਾ ਵਿਗੜਨ ਦੇਣ, ਨਾ ਉਹਦੇ 'ਚ ਹਿੱਸਾ ਪਾਉਣ ਵਿਗਾੜਨ ਵੱਲ, ਬਲਕਿ ਸੁਧਾਰਨ ਵੱਲ। ਜੇ ਹਿੱਸਾ ਨਹੀਂ ਪਾ ਸਕਦੇ ਤਾਂ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਨਾ ਕਰਵਾਉਣ, ਬਿਨਾਂ ਪੁਲਿਸ ਦੀ ਸ਼ਹਿ ਤੋਂ, ਬਿਨਾਂ ਸਰਕਾਰ ਦੀ ਸ਼ਹਿ ਤੋਂ ਇਸ ਇਤਿਹਾਸਕ ਔਰ ਸ਼ਰਧਾ ਵਾਲੇ ਮਾਹੌਲ 'ਚ, ਇੱਕ ਗਮਗੀਨ ਮਾਹੌਲ 'ਚ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਬਿਨਾਂ ਸਰਕਾਰੀ ਸ਼ਹਿ 'ਤੇ ਕਰਨ ਦੀ ਕਿਸੇ ਦੀ ਹਿੰਮਤ ਨਹੀਂ ਹੋ ਸਕਦੀ। ਗੁਰਕੀਰਤ ਸਿੰਘ ਕੋਟਲੀ ਦੇ ਨੇੜਲੇ ਸਾਥੀਆਂ ਵੱਲੋਂ ਕੀਤਾ ਗਿਆ ਔਰ ਪੁਲਿਸ ਦੀ ਨੰਗੀ ਚਿੱਟੀ ਉੱਥੇ ਪੂਰਾ ਉਹਨਾਂ ਨੂੰ ਸ਼ਹਿ ਸੀ। ਉੱਥੇ ਪੁਲਿਸ ਦੀ ਪ੍ਰੈਜੈਂਸ ਜਿਹੜੀ ਹੈ, ਕੱਲ੍ਹ ਦੀਆਂ ਵੀਡੀਓਜ਼ ਹੈ ਉਹਦੇ 'ਚ ਤੁਹਾਨੂੰ ਨਜ਼ਰ ਆਉਂਦੀ ਹੈ। ਤੁਸੀਂ ਕੁਐਸਚਨ ਕੀਤਾ ਸੀ ਕੰਪਲੇਂਟ ਕਰਨ ਦੀ, ਕੀ ਉੱਥੇ ਉਹਨਾਂ ਜਿਹੜੇ ਬੰਦੇ ਖੜੇ ਸੀ ਉਹਨਾਂ ਨੂੰ ਫੜ ਕੇ ਅੰਦਰ ਦੇਣਾ ਉੱਥੇ ਪੁਲਿਸ ਦਾ ਕੰਮ ਨਹੀਂ ਸੀ? ਪੁਲਿਸ ਇੰਨੀ ਹੈਲਪਲੈਸ ਕਿਉਂ ਹੈ ਕਿ ਉੱਥੇ ਸੈਂਕੜੇ ਅਫਸਰ ਵੀ ਖੜੇ ਸੀ, ਉੱਥੇ ਜਵਾਨ ਵੀ ਖੜੇ ਸੀ ਪੁਲਿਸ ਦੇ, ਅਤੇ ਉਹਨਾਂ ਦੇ ਸਾਹਮਣੇ ਉਹ ਜਿਹੜੀ ਹੈ ਗਰਮ ਚੀਜ਼ਾਂ ਬਾਲਟੀਆਂ ਲੰਗਰ 'ਚੋਂ ਲਿਆ ਕੇ, ਖੁੰਚੇ ਲਿਆ ਕੇ ਉੱਥੇ ਪੂਰਾ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਬਾਅਦ ਜਿੰਨੀ ਹੁੱਲੜਬਾਜ਼ੀ ਕਰ ਸਕਦੇ ਸੀ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੀਬੀਆਂ ਸੀ, ਉੱਥੇ ਬੱਚੇ ਸੀ, ਬਜ਼ੁਰਗ ਸੀ। ਜਿਸ ਇਸ ਸਥਾਨਾ ਜੋੜ ਮੇਲ 'ਚ ਲੱਖਾਂ ਗਿਣਤੀ ਸ਼ਾਮਿਲ ਹੁੰਦੀ ਹੈ, ਇਹੋ ਜਿਹੇ ਮੌਕੇ 'ਤੇ ਭੱਜ ਦੌੜ ਦੇ ਨਾਲ ਕਈ ਵਾਰੀ ਹਜ਼ਾਰਾਂ ਸੈਂਕੜੇ ਜਿਹੜੇ ਆ ਨੁਕਸਾਨ ਹੋ ਜਾਂਦੇ ਆ ਸਟੈਂਪੇਡ ਦੇ ਨਾਲ। ਅਤੇ ਜੇ ਪੁਲਿਸ ਉੱਥੇ ਇੱਡੀ ਵੱਡੀ ਗਿਣਤੀ 'ਚ ਖੜੀ ਸੀ ਤਾਂ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਰਾਊਂਡ ਅਪ ਕਿਉਂ ਨਹੀਂ ਕੀਤਾ ਗਿਆ, ਜਦੋਂ ਕਿ ਉਹਨਾਂ ਦੇ ਸਾਹਮਣੇ ਪੁਲਿਸ ਨੇ ਜਿਹੜੀ ਆ ਹਿੰਸਕ ਅਟੈਕ ਹੋਇਆ, ਬੰਦਿਆਂ ਦੇ ਸੱਟਾਂ ਲੱਗੀਆਂ, ਉਹਨਾਂ ਨੇ ਦਸਤਾਰਾਂ ਨੂੰ ਹੱਥ ਪਾਏ ਅਤੇ ਲੰਗਰ ਦੀ ਵਿਧ ਵੀ ਕੀਤੀ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਹੈ ਇਹਨੂੰ ਲਾਗੂ ਨਾ ਲਾਓ।